सत श्री अकाल, तुसी वेख रहे हो पंजाब मेल यूएसए टीवी। मैं हाँ संजीव यश खन्ना। मुलाकात दे विच थोड़ा सारिया का स्वागत। इंडियन फिल्म मेकर एंड स्क्रीन राइटर SS राजा मौली, जिन्होंने 3 मूवीज़ बनाई ने जो सब तो ज़्यादा पॉपुलर रही ने, बाहुबली द बिगनिंग, बाहुबली द कंकलूजन एंड हुण बनाई है RRR, जिस दे गीत नाटू नाटू नू गोल्डन ग्लोब अवार्ड नाल नवाजया गया। तो उस स्टेज के उत्ते उन्होंने कहा गोल्डन ग्लोब दी कि एक कोई बॉलीवुड सिनेमा नहीं है, ये तेलुगु सिनेमा है, साउथ सिनेमा है जिथों मैं आना। सो इस विचारण वाली गल है कि पहला असी कहिंदे सी कि इंडियन सिनेमा कोई वख वख नहीं आ, सब इकट्ठे ने, भावें वह पंजाब का, भावें वह साउथ का, भावें वह बेंगोल का, किसी भी एरिया तो आ, सारा इकट्ठा है इंडियन सिनेमा। पर ये स्टेटमेंट जो SS राजा मौली ने दिती है कि ये मेरी फिल्म RRR ये तेलुगु सिनेमा है, ये बॉलीवुड सिनेमा नहीं है, ये काफ़ी विचारण वाली गल है कि ये स्टेटमेंट उन्होंने क्यों दिती और सारा फिल्म वर्ल्ड इस बारे विचार कर रहा है। सो असी भी इस बारे विचार कर रहे हैं कि ये स्टेटमेंट क्यों दिती गई है इंडियन सिनेमा दे विच, ये वख वख पोर्शनस बनन गए तो फिर इंडियन सिनेमा किस तरह दुनिया के सामने आ सकता है। सो इस गल नूं असी अगे वधाउने आ कि पंजाब दे सिनेमा नूं असी सामने फोकस करांगे ते पंजाब दे सिनेमा दे विच असी देखदे आ कि इंडस्ट्री हुण बहुत ज़्यादा ग्रो कर रही है, अगे वधदी पई है और मालिक करे होर अगे वधे क्योंकि वख वख कॉन्सैप्ट ट्राई हो रहे ने और बहुत फिल्म्स जो ने इंटरनेशनल लैवल दे उत्ते भी हिट साबित हो रही ने और ब्लॉकबस्टर भी ने और इकोनमी नूं भी काफ़ी फायदा हो रहा क्योंकि बहुत ज़्यादा पैसा भी कमा रही ने। पर एक सैगमेंट हमेशा पिछे रह जाता है जदों असी गल करते हाँ पंजाबी सिनेमा की या पूरे इंडियन सिनेमा की, बच्चों वास्ते की बनता पिया सिनेमा दे विच, मीडिया दे विच, क्योंकि असी पुरानी फिल्मा देखिए तो कोई ना कोई बच्चों का सोंग जरूर रखा जाता सी, कोई ना कोई बच्चों की सिचुएशन जरूर रखी जाती सी क्योंकि फिल्म मेकरस ये सोचते सी कि बच्चे अपनी फैमिली नू लैके आउणगे क्योंकि बच्चों के आकर्षण वास्ते एक गीत है, एक सिचुएशन है। पर अज वो चीज़ मिसिंग है। बच्चे जिहड़ा मटीरियल देख रहे हैं स्क्रीन दे उत्ते, चाहे वह फिल्म्स ने, चाहे वह टीवी सीरियल्स ने, चाहे वह वैब सीरीज ने, कोई भी कॉन्टेंट देखते पे ने स्क्रीन दे उत्ते, वो एडल्ट्स का सारा कॉन्टेंट है, वड्डियां वास्ते कॉन्टेंट है, छोटियां वास्ते नहीं, बच्चियां वास्ते नहीं। लाइकवाइज जो बच्चियां दियां मैगजीन्स ने वो भी बहुत ज़्यादा हुण घट ने क्योंकि ज़्यादातर तो असीं डिजिटल वर्ल्ड नाल जुड़े हुए हैं, डिजिटल मीडिया के उत्ते रहिंदे आ, तां उत्थे मटीरियल घट है। प्रिंटेड मटीरियल किते किते मिलता है पर उस तरह नहीं जिस तरह होना चाहिए, यानी कि बच्चों वास्ते प्रिंट मीडिया के विच भी कॉन्टेंट घट है। सो बच्चे जो किसी भी देश का बेस ने, किसी भी देश का भविख ने, उन्होंने किदा ग्रो किया जाए क्योंकि सिनेमा की, मीडिया की, प्रिंट मीडिया की बहुत बड़ी रिस्पोंसिबिलिटी है बच्चों संस्कार देने, फैमिली के नाल नाल मीडिया की रिस्पोंसिबिलिटी। बच्चों वास्ते काम नहीं हो रहा इंडिया के विच जिन्ना पूरी दुनिया के विच हो रहा है, इस बारे असी फोकस करन जा रहे हैं आज अपने इस एपीसोड दे विच। मेरे नाल स्टूडियोज़ दे विच मौजूद ने डॉक्टर तजिंदर हरजीत, जो कि एक फिल्म राइटर ने, फिल्म सोंग राइटर ने, स्क्रीन प्ले राइटर ने, ते नाल फिल्म क्रिटिक ने और बहुत वधिया काम कर रहे ने पंजाबी फिल्म इंडस्ट्री दे विच। वेलकम टू द शो मैडम तजिंदर हरजीत। सो अज ठंड दे मौसम दे विच तुसी साडे लई समां कढ ही लिया। नहीं नहीं, मैनूं बहुत बड़ी खुशी हो रही है शामिल होके इस विच और बच्चियां बारे गल करके तो खास करके खुशी हो रही है जी। तुसी हमेशा तरजीह देंदे रहे हो अपने फिल्म्स दे विच भी, स्क्रीन प्लेस दे विच भी, हमेशा देखने को मिलता कि तुसी कुछ ना कुछ बच्चों वास्ते जरूर शामिल करते हो, नाल तुहाड़ियां पुस्तकां भी आउंदियां ने, मैगजीन्स भी छपदियां ने, बच्चों वास्ते कोई कॉलम भी छपते हैं न्यूज़पेपर्स दे विच, तुसी हमेशा बच्चों उत्ते फोकस करते हो, कोई खास कारण? क्योंकि कोई भी बंदा बच्चों दी प्रोडक्शंस दे विच पैसा लगाने नूं तैयार नहीं क्योंकि सब कमर्शियल ने, वो कहिंदे ने कि असीं पैसा नहीं कमा सकते, इस करके असीं एडल्ट कॉन्टेंट्स दे विच वड्डियां वास्ते फिल्मां बनावांगे, वड्डियां वास्ते सारा मीडिया करांगे, बच्चों उत्ते फोकस नहीं करांगे। पर इस सारे कमर्शियल दौर दे विच तुसीं बच्चों उत्ते खास फोकस करदे हो, कोई खास कारण है? पहली गल, तुसीं फिल्मां बारे गल कीती है कि बच्चों विच अजकल फिल्मां लई गीत वगैरह नहीं है, ਤੇ ਮੈਨੂੰ ਇੱਕਦਮ ਯਾਦ ਆਇਆ ਕਿ ਹੁਣੇ ਪਿੱਛੇ ਜੇ ਆਪਾਂ ਐਸ ਮੇਰੇ ਹਸਬੈਂਡ ਨੇ ਹਰਜੀਤ ਸਿੰਘ ਨੇ ਉਹਨਾਂ ਨੇ ਬਣਾਈ ਸੀ ਫਿਲਮ ਇਹ ਜਨਮ ਤੁਮਾਰੇ ਲਿਖੇ ਜੀ, ਉਹਦੇ ਵਿੱਚ ਇੱਕ ਅਸੀਂ ਜਿਹੜੇ ਪਿੰਗਲਵਾੜੇ ਦੇ ਬੱਚੇ ਆ ਉਹਨਾਂ ਨੂੰ ਲੈ ਕੇ ਇੱਕ ਗੀਤ ਮੈਂ ਲਿਖਿਆ ਸੀ, ਮੇਰੇ ਕੋਲ ਲਿਖਵਾਏ ਸੀ ਉਸ ਫਿਲਮ ਦੇ ਗੀਤ ਸਾਰੇ ਇਹਨਾਂ ਨੇ ਔਰ ਉਹਦੇ ਵਿੱਚ ਕੰਨਾ ਮੰਨਾ ਕੁਰਨ, ਔਰ ਤੁਸੀਂ ਉਹ ਕਦੇ ਤੁਹਾਨੂੰ ਮੌਕਾ ਮਿਲੇ ਤਾਂ ਉਹ ਗੀਤ ਵੇਖਿਓ,
ਕਿ ਜਿਹੜੇ ਪਿੰਗਲਵਾੜੇ ਦੇ ਅਪਾਹਜ ਬੱਚੇ ਨੇ ਜਾਂ ਉਹ ਇੰਨੇ ਪਿਆਰ ਨਾਲ ਇੰਨਾ ਸੋਹਣਾ ਉਹਨਾਂ ਨੇ ਗੀਤ ਮਤਲਬ ਉਹਨਾਂ ਦੇ ਉੱਤੇ ਅਸੀਂ ਪਿਕਚਰਾਈਜ਼ ਕੀਤਾ ਹੈ ਕਿ ਉਹ ਬਾਰ ਬਾਰ ਦੇਖਣ ਨੂੰ ਜੀ ਕਰਦਾ ਕੰਨਾ ਮੰਨਾ ਕੁਰ ਚਿੜੀ ਉੱਡੀ ਫੁਰ ਔਰ ਬੱਚੇ ਇੰਨਾ ਸੋਹਣਾ ਡਾਂਸ ਕਰਦੇ ਹਨ ਉਹਦੇ ਉੱਤੇ ਕਿਉਂਕਿ ਜਿਹੜੇ ਸੰਗੀਤ ਹੈ ਇੱਕ ਤੇ ਸੰਗੀਤ ਨਾਲ ਜੁੜ ਕੇ ਜਿਹੜੇ ਬੱਚੇ ਗੀਤ ਗਾਉਂਦੇ ਆ ਤੇ ਉਹ ਉਹਦਾ ਖਾਸ ਥਾਂ ਹੁੰਦਾ ਉਹਦੇ ਵਿੱਚ ਤੇ ਉਹਦੇ ਵਿੱਚ ਮਿਊਜ਼ਿਕ ਦੇ ਵਿੱਚੋਂ ਗਾਣਾ ਬਹੁਤ ਸੋਹਣਾ ਪਿਕਚਰਾਈਜ਼ ਕੀਤਾ ਗਿਆ ਔਰ ਬਹੁਤ ਸੋਹਣਾ ਗਾਇਆ ਵੀ ਗਿਆ ਔਰ ਉਹ ਲਿਖਿਆ ਮੈਂ ਸੀ ਮੇਰੀ ਖੁਸ਼ਕਿਸਮਤੀ ਹੈ ਕਿ ਉਹ ਗੀਤ ਮੈਂ ਲਿਖਿਆ ਸੀ ਔਰ ਉਹਦੇ ਵਿੱਚ ਉਹ ਜਿਹੜਾ ਗਾਇਆ ਬੱਚਿਆਂ ਨੇ ਬਹੁਤ ਸੋਹਣਾ ਉਹਦੇ ਵਿੱਚ ਪਿਕਚਰਾਈਜ਼ ਹੋਇਆ ਸੀ ਕਦੇ ਮੌਕਾ ਮਿਲੇ ਹੋਰ ਵੀ ਇੱਦਾਂ ਦੇ ਗੀਤ ਜਿਹੜੇ ਨੇ ਫਿਲਮਾਂ ਵਿੱਚ ਆਉਣੇ ਚਾਹੀਦੇ ਆ ਜਿਹੜੇ ਕਿ ਪਹਿਲਾਂ ਬਹੁਤ ਇਹ ਦੇਸ਼ ਹੈ ਵੀਰ ਜਵਾਨੋਂ ਕਾ ਜਾਂ ਬੱਚਿਆਂ ਦਾ ਨੰਨਾ ਮੁੰਨਾ ਰਾਏ ਹੋ ਦੇਸ਼ ਕਾ ਸਿਪਾਹੀ ਹਿੰਦੀ ਫਿਲਮਾਂ ਦੇ ਵਿੱਚ ਵੀ ਬਹੁਤ ਗੀਤ ਵਾਕਈ ਆਉਂਦੇ ਸੀ ਪਰ ਹੁਣ ਥੋੜੇ ਘੱਟ ਨੇ ਔਰ ਇਸ ਪਾਸੇ ਸਾਨੂੰ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਜਿਹੜਾ ਬਚਪਨ ਹੈ ਉਹਦੇ ਵਿਚਲੀਆਂ ਯਾਦਾਂ ਜਿਹੜੀਆਂ ਨੇ ਸਾਡੀਆਂ ਅਸੀਂ ਬਚਪਨ ਦੇ ਵਿੱਚ ਅਸੀਂ ਭਾਵੇਂ ਕਿੰਨੇ ਵੀ ਬੁੱਢੇ ਹੋ ਜਾਈਏ ਮੈਂ ਹੁਣ ਵੀ ਇਸ ਵੇਲੇ 72ਵੇਂ ਸਾਲ ਦੇ ਵਿੱਚ ਹਾਂ ਪਰ ਮੈਨੂੰ ਜਿਹੜੀਆਂ ਬਚਪਨ ਦੀਆਂ ਗੱਲਾਂ ਨੇ ਉਹ ਅਜੇ ਵੀ ਉਸੇ ਤਰ੍ਹਾਂ ਯਾਦ ਹੈ ਕਿਵੇਂ ਅਸੀਂ ਗਾਉਂਦੇ ਹੁੰਦੇ ਸੀ ਕਿਵੇਂ ਅਸੀਂ ਨੱਚਦੇ ਖੇਡਦੇ ਹੁੰਦੇ ਸੀ ਔਰ ਹਰ ਖੇਡ ਦੇ ਨਾਲ ਗੀਤ ਗਾਉਣੇ ਚੀਚੋ ਚੀਚ ਗਨੇਰੀਆਂ ਦੋ ਤੇਰੀਆਂ ਦੋ ਮੇਰੀਆਂ ਜਾਂ ਮਤਲਬ ਜੇ ਸਾਰੇ ਬੱਚੇ ਅਸੀਂ ਇਕੱਠੇ ਵੀ ਇੱਦਾਂ ਕਰਦੇ ਸੀ ਕਿਉਂਕਿ ਸਾਰੇ ਬੱਚੇ ਆਪੋ ਆਪਣੇ ਘਰਾਂ ਦੇ ਵਿੱਚ ਹੁੰਦੇ ਸੀਗੇ ਤੇ ਅਸੀਂ ਉਹਨਾਂ ਹਰ ਇੱਕ ਦੇ ਘਰ ਅੱਗੇ ਜਾ ਕੇ ਇਕੱਠਿਆਂ ਨੇ ਬੋਲਣਾ ਠੀਕਰੀ ਤੇ ਠੀਕਰੀ ਠੀਕਰੀ ਤੇ ਰੋਡ ਹੋਰ ਸਾਰੇ ਖੇਡਦੇ ਫਲਾਣਾ ਮਾਂ ਦੇ ਕੋਲ ਔਰ ਉਹਨੇ ਵੀ ਫਟਾਫਟ ਮਾਂ ਦੇ ਗੁੱਦ ਚੋਂ ਨਿਕਲ ਕੇ ਬਾਹਰ ਭੱਜ ਜਾਣਾ ਅਸੀਂ ਗਾਉਂਦੇ ਸੀ ਉਹ ਗੱਲਾਂ ਜਿਹੜੀਆਂ ਜਾਂ ਇੱਧਰ ਮਾਰਾਂ ਉੱਧਰ ਮਾਰਾਂ ਲੋਹੇ ਦੀ ਪਸੇਰੀ ਮਾਰਾਂ ਦੱਸ ਪਲਾਣਾ ਕਿੱਥੇ ਆ ਉਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨਾ ਉਹ ਇੱਕ ਦਿਨ ਚੂਹਾ ਚੋਰੀ ਗਿਆ ਚੂਹੇ ਲਿਆਂਦੀ ਕਣਕ ਚੁਰਾ ਲੈ ਨੀ ਚੂਹੀ ਮੰਡੀ ਪਕਾ ਛੱਜ ਨੀ ਲੱਭਦਾ ਛੁੱਟਣੇ ਨੂੰ ਪੋਣੀ ਨੀ ਲੱਭਦੀ ਕਟਣੇ ਨੂੰ ਚੂਹੀ ਬੋਂਦੀ ਰੋਂਦੀ ਬੁੱਢੜੇ ਨੇ ਖਸਮੇ ਨੂੰ ਨੂੰਹ ਨੇ ਮਾਰਿਆ ਲੂਣ ਘੋਟਣਾ ਸੱਸ ਨੇ ਮਾਈ ਡੋਈ ਆ ਨੀ ਬੁੱਢੜੀ ਚ ਆ ਵੀ ਬੱਬੂ ਛਾਵੇਂ ਬਈਏ ਭੁੱਲ ਭੁਲੇਖੇ ਹੋਏ ਏਦਾਂ ਦੇ ਗੀਤ ਨਿੱਕੇ ਨਿੱਕੇ ਹੋਏ ਇੰਨੇ ਹੱਡਾਂ ਚ ਰਚੇ ਹੈ ਕਿ ਅਜੇ ਵੀ ਨਹੀਂ ਭੁੱਲਦੇ ਔਰ ਉਸ ਤੋਂ ਬਾਅਦ ਕਿੰਨਾ ਕੁਛ ਜਿਹੜਾ ਸਾਨੂੰ ਭੁੱਲ ਜਾਂਦਾ ਹੈ ਸੋ ਇਸ ਕਰਕੇ ਬੱਚਿਆਂ ਲਈ ਲਿਖਣਾ ਜਿਹੜਾ ਅੱਜ ਕੱਲ੍ਹ ਜਿਹੜੇ ਸਾਡੇ ਬਾਲ ਸਾਹਿਤ ਲਿਖਦੇ ਅਸੀਂ ਰਚਦੇ ਹਾਂ ਜਿਹੜੇ ਉਹਨਾਂ ਵਿੱਚ ਉੜਾ ਜਿਹੜਾ ਮੈਂ ਵੀ ਸਿੱਖ ਰਹੀ ਹਾਂ ਇੱਕ ਕਿਸਮ ਦਾ ਬਾਲ ਸਾਹਿਤ ਵੀ ਥੋੜ੍ਹਾ ਜਿਹਾ ਕੁਛ ਕਿਤਾਬਾਂ ਮੇਰੀਆਂ ਵੀ ਛਪੀਆਂ ਨੇ ਤੇ ਉਹਨਾਂ ਦੇ ਵਿੱਚੋਂ ਮਤਲਬ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਜਾਂ ਮੈਂ ਚਾਹੁੰਦੀ ਹਾਂ ਕਿ ਸਾਰੇ ਸਾਡੇ ਬਾਲ ਸਾਹਿਤ ਲੇਖਕਾਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਬੱਚਿਆਂ ਦੇ ਹਾਣ ਦੇ ਹੋ ਕੇ ਲਿਖੀਏ ਉਹਨਾਂ ਦੀ ਮਾਨਸਿਕਤਾ ਨੂੰ ਸਮਝ ਕੇ ਉਹ ਕੀ ਚਾਹੁੰਦੇ ਨੇ ਉਹ ਕਿਸ ਤਰ੍ਹਾਂ ਲਿਖਿਆ ਜਾਵੇ ਫਿਰ ਉਹਨਾਂ ਨੂੰ ਅਸੀਂ ਕੀ ਸੰਸਕਾਰ ਦੇਣੇ ਚਾਹੁੰਦੇ ਹਾਂ ਅਸੀਂ ਜਿਸ ਤਰ੍ਹਾਂ ਦਾ ਬੱਚੇ ਨੂੰ ਬਣਾਉਣੇ ਚਾਹੁੰਦੇ ਹਾਂ ਉਹ ਬੱਚੇ ਖਾਲੀ ਸਲੇਟ ਵਾਂਗੂ ਹੁੰਦੇ ਆ ਬੱਚੇ ਮੋਮ ਵਾਂਗੂ ਹੁੰਦੇ ਆ ਜਿੱਦਾਂ ਨੂੰ ਢਾਲੀਏ ਅਸੀਂ ਢਾਲ ਸਕਦੇ ਹਾਂ ਉਹਨਾਂ ਨੂੰ ਔਰ ਉਹਨਾਂ ਦੀ ਸ਼ਖਸੀਅਤ ਘੜਨ ਦੇ ਵਿੱਚ ਬਚਪਨ ਦੇ ਗੀਤ ਬਚਪਨ ਦੀਆਂ ਲੋਰੀਆਂ ਬਚਪਨ ਦੀਆਂ ਕਹਾਣੀਆਂ ਬਾਤਾਂ ਜਿਹੜੀਆਂ ਉਹ ਬਹੁਤ ਸਾਡੇ ਜਿਹੜੀਆਂ ਨਾਲ ਨਾਲ ਚੱਲਦੀਆਂ ਨੇ ਸਾਡੀ ਸ਼ਖਸੀਅਤ ਘੜਨ ਵਿੱਚ ਕਾਮਯਾਬ ਹੁੰਦੀਆਂ ਸੋ ਇਸ ਕਰਕੇ ਬੱਚਿਆਂ ਦਾ ਸਾਹਿਤ ਜਿਵੇਂ ਆਪਾਂ ਸਮਝਦੇ ਹਾਂ ਕਿ ਬੱਚਿਆਂ ਦੇ ਸਾਹਿਤ ਚ ਏਡੀ ਕਿਹੜੀ ਗੱਲ ਹੈ ਪਰ ਮੈਂ ਸਮਝਦੀ ਹਾਂ ਕਿ ਬੱਚਿਆਂ ਦਾ ਸਾਹਿਤ ਜਿਹੜਾ ਉਹ ਮਤਲਬ ਸਾਦਗੀ ਚ ਗੱਲ ਕਰਨੀ ਜਿਹੜੀ ਉਹ ਬਹੁਤ ਔਖੀ ਹੁੰਦੀ ਹੈ ਮੇਰੇ ਖਿਆਲ ਚ ਕਈ ਵਾਰੀ ਕਿ ਬਿਲਕੁਲ ਸਾਦਗੀ ਜੀ ਸਿੱਧੀ ਸਿੰਪਲ ਗੱਲ ਹੋਵੇ ਉਹਨੂੰ ਅਸੀਂ ਮਤਲਬ ਬੱਚਿਆਂ ਨੂੰ ਸਮਝ ਸਕੀਏ ਸਮਝਾ ਸਕੀਏ ਜਿਹੜਾ ਕਿ ਉਹਨਾਂ ਦੇ ਹਾਣ ਦੇ ਹੋ ਕੇ ਲਿਖਾਂਗੇ ਫਿਰ ਹੀ ਅਸੀਂ ਸਮਝਾ ਸਕਦੇ ਹਾਂ ਔਰ ਦੂਸਰੀ ਗੱਲ ਜਿਹੜੀ ਹੈ ਕਿ ਹਾਂਜੀ ਜਿਹੜੀ ਦੂਸਰੀ ਗੱਲ ਜਿਹੜੀ ਹੈ ਕਿ ਉਹ ਬੱਚਿਆਂ ਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਖਾਸ ਸਾਨੂੰ ਧਿਆਨ ਦੇਣਾ ਚਾਹੀਦਾ ਕਿਉਂਕਿ ਬੱਚੇ ਰੰਗਾਂ ਵੱਲ ਮੋਹਿਤ ਹੁੰਦੇ ਆ ਕਿਉਂਕਿ ਸਭ ਤੋਂ ਪਹਿਲਾਂ ਉਹ ਦੇਖਦੇ ਆ ਕਿ ਰੰਗ ਬਿਰੰਗੀ ਕਿਤਾਬ ਜਿਵੇਂ ਖਿਡੌਣਾ ਖਰੀਦਣ ਜਾਂਦੇ ਆਪਾਂ ਤੇ ਉਹ ਸੋਹਣਾ ਜਿਹਾ ਵੇਖ ਕੇ ਖਿਡੌਣਾ ਬੱਚਾ ਕਹਿੰਦਾ ਮੈਂ ਉਹ ਲੈਣਾ ਉਹ ਲੈਣਾ ਸੋ ਸਾਡੀਆਂ ਬੱਚਿਆਂ ਦੀਆਂ ਕਿਤਾਬਾਂ ਇੱਦਾਂ ਦੀਆਂ ਹੋਣੀਆਂ ਚਾਹੀਦੀਆਂ ਕਿ ਜਿਹੜੇ ਕਿ ਇੱਕ ਖਿਡੌਣੇ ਵਾਂਗੂ ਲੱਗਣ ਸਾਡਾ ਜੀ ਕਰੇ ਬੱਚਾ ਜਾਵੇ ਤੇ ਆਪੇ ਚੁਣੇ ਕਿਤਾਬ ਤੇ ਮੈਂ ਕਿਹੜੀ ਲੈਣੀ ਬੱਚੇ ਨੂੰ ਕਹੋ ਤੂੰ ਆਪੇ ਕਿਤਾਬ ਦੇ ਫਿਰ ਉਹਨਾਂ ਨੂੰ ਜਿਹੜੀ ਕਿ ਸਭ ਤੋਂ ਦੂਸਰੀ ਗੱਲ ਜਿਹੜੀ ਹੈ ਕਿ ਸਾਨੂੰ ਉਹਨਾਂ ਦੇ ਉਹਨਾਂ ਨਾਲ ਮਾਂ ਬੋਲੀ ਜਿਹੜੀ ਹੈ ਕਿਉਂਕਿ ਮਾਂ ਬੋਲੀ ਬਹੁਤ ਜ਼ਰੂਰੀ ਹੈ ਮਾਂ ਬੋਲੀ ਬੰਗਾਲੀ ਵੀ ਹੋ ਸਕਦੀ ਪੰਜਾਬੀ ਵੀ ਹੈ ਹਿੰਦੀ ਵੀ ਹੈ ਉਹ ਸਾਰੀਆਂ ਜਿਹੜੀਆਂ ਮਾਂ ਬੋਲੀਆਂ ਜਿਹੜੀ ਕਿ ਬੱਚਾ ਆਪਣੇ ਮਾਂ ਦੇ ਮੂੰਹੋਂ ਸੁਣਦਾ ਜਾਂ ਜਿੱਥੇ ਰਹਿੰਦਾ ਉਹ ਪੜ੍ਹਦਾ ਬੋਲਦਾ ਕਿਉਂਕਿ ਮਾਂ ਬੋਲੀ ਦੇ ਵਿੱਚ ਅਸੀਂ ਚੰਗੀ ਤਰ੍ਹਾਂ ਸੋਚ ਸਕਦੇ ਹਾਂ ਸਾਨੂੰ ਮਤਲਬ ਗੱਲਾਂ ਸਾਰੀਆਂ ਪੂਰੀ ਤਰ੍ਹਾਂ ਸਪਸ਼ਟ ਉਹ ਹੀ ਹੁੰਦੀਆਂ ਜਦੋਂ ਅਸੀਂ ਮਾਂ ਬੋਲੀ 'ਚ ਗੱਲ ਕਰਦੇ ਹਾਂ ਅਸੀਂ ਬੇਸ਼ੱਕ ਅੰਗਰੇਜ਼ੀ ਲਿਖੀਏ ਹਿੰਦੀ ਲਿਖੀਏ ਜਿਵੇਂ ਅਸੀਂ ਪੰਜਾਬੀ ਸਾਡੀ ਬੋਲੀ ਮਾਂ ਬੋਲੀ ਪੰਜਾਬੀ ਹੈ ਸੋ ਮੈਂ ਮੇਰੀ ਬੱਚੀ ਬਾਹਰ ਅਮੈਰੀਕਾ ਰਹਿੰਦੀ ਇੱਕ ਤੇ ਉਹਨੂੰ ਮੈਂ ਪਹਿਲਾਂ ਜਾਂਦਿਆਂ ਨੂੰ ਇਹੀ ਕਿਹਾ ਸੀ ਕਿ ਤੁਸੀਂ ਤੁਹਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਤੁਸੀਂ ਬਾਕੀ ਅੰਗਰੇਜ਼ੀ ਜਾਂ ਉਹਨਾਂ 'ਤੇ ਸਿੱਖ ਹੀ ਲੈਣੀ ਆ ਬਾਹਰੋਂ ਬੱਚਿਆਂ ਨਾਲ ਆਂਢ ਗੁਆਂਢ ਤੋਂ ਸਾਰਾ ਪਰ ਪੰਜਾਬੀ ਉਹਨਾਂ ਨੂੰ ਤੁਸੀਂ ਸਿਖਾਉਣੀ ਆ ਮਾਂ ਬਾਲੀ ਮਾਂ ਬੋਲੀ ਨਾਲ ਤਾਰੀਫ ਤੁਸੀਂ ਕਰਾਉਣਾ ਉਹਨਾਂ ਸੋ ਇਸ ਕਰਕੇ ਉਹ
अपने बच्चे नूं उन्हां नूं गल पल्ले बन दे। हुण मेरियां कुछ किताबां ने जिहड़ियां मैं बच्चियां लई लिखियां उह उन्हां नूं असीं भेजदे आ, मैं उहदे नां ही कीतियां होईयां अपने दोतियां दे नां ते, इक मेरी वड्डी बेटी दा इक उहदा, उन्हां दोतियां नां ते कीतियां। और उहनूं सारियां उस 3 साल दे जो उहने मार्च विच होणा, पर उहनूं किताबां सारियां याद है। उहनूं पुछो किन्ने लिखी आ, उह नानी मामा ने, उहनूं इह लगदा। फिर इस तरह उह बच्चे नूं इन्नी, उहनूं इह वी पता लग गया कि किताब किन्ने लिखी आ, क्योंकि इक वारी मेरी बेटी मैनूं दसदी कि इक मंत्र सीगा ते उह मैनूं कहिंदी, मैं उहनूं कहा वी उहनूं मैं सुणाया, उहनूं याद करवाया, ते उह कहिंदा इह किन्ने लिखिआ, ते उह कहिंदी कि मैनूं वी नहीं पता सी, फिर मैं गूगल करके पढ़ के उहनूं दस्सिआ ਉਹ ਇਹਨੇ ਲਿਖਿਆ। ਸੋ ਇਸ ਕਰਕੇ ਅਸੀਂ ਜੇ ਬੱਚਿਆਂ ਦੇ ਵਿੱਚ ਸਾਹਿਤ ਵਿੱਚ ਇੰਟਰਸਟ ਪੈਦਾ ਕਰਨਾ, ਦਿਲਚਸਪੀ ਪੈਦਾ ਕਰਨੀ ਹੈ, ਤੇ ਸਾਨੂੰ ਉਹਨਾਂ ਦੇ ਮਾਨਸਿਕਤਾ ਨੂੰ ਸਮਝ ਕੇ ਅਸੀਂ ਉਹਨਾਂ ਨੂੰ ਕੀ ਬਣਾਉਣਾ ਚਾਹੁੰਦੇ ਹਾਂ, ਅਸੀਂ ਬਹਾਦਰ ਬਣਾਉਣਾ ਚਾਹੁੰਦੇ ਹਾਂ ਕਿ ਅਸੀਂ ਕਿੱਦਾਂ ਦੇ ਬਣਾਉਣਾ ਚਾਹੁੰਦੇ ਹਾਂ, ਦੇਸ਼ ਭਗਤ ਬਣਾਉਣਾ ਚਾਹੁੰਦੇ ਹਾਂ, ਜਾਂ ਅਸੀਂ ਕਿਸ ਤਰ੍ਹਾਂ ਦੇ ਉਹਨਾਂ ਨੂੰ, ਉੱਦਾਂ ਦੀਆਂ ਕਹਾਣੀਆਂ ਜਿਹੜੀਆਂ ਸਾਨੂੰ ਸਾਹਿਤ ਰਚਣਾ ਪਏਗਾ, ਜਾਂ ਉੱਦਾਂ ਦੀਆਂ ਗੱਲਾਂ ਬਾਤਾਂ ਉਹਨਾਂ ਨਾਲ ਕਰਨੀਆਂ ਪੈਣਗੀਆਂ। ਉਹ ਕਹਿੰਦੇ ਨੇ ਜੀਜਾ ਬਾਈ ਜੀ ਨੂੰ ਮੈਂ ਪੜ੍ਹਿਆ ਸੀ ਛੋਟੇ ਹੁੰਦੇ ਤੇ, ਕਿ ਜੀਜਾ ਬਾਈ ਸ਼ਿਵਾ ਜੀ ਨੂੰ ਬਹਾਦਰਾਂ ਦੀਆਂ ਕਹਾਣੀਆਂ ਸੁਣਾਉਂਦੇ ਤਾਂ ਹੀ ਉਹ ਬਹਾਦਰ ਬਣੇ। ਸੋ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੂੰ ਕਿੱਦਾਂ ਦੀਆਂ ਕਹਾਣੀਆਂ ਜਾਂ ਸੁਣਦੇ ਸੁਣਾਉਂਦੇ, ਸਾਰੇ ਸਾਡੇ ਸਾਖੀਆਂ ਨੇ, ਗੀਤ ਨੇ, ਲੋਰੀਆਂ ਨੇ, ਅਸੀਂ ਕਿਸ ਤਰ੍ਹਾਂ ਦੀਆਂ ਗਾਉਂਦੇ ਹਾਂ, ਉਹ ਬੱਚਿਆਂ ਦੇ ਮਨਾਂ ਵਿੱਚ ਬਹਿ ਜਾਂਦੀਆਂ ਨੇ। ਸੋ ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਪਏਗਾ। ਜਿਸ ਤਰ੍ਹਾਂ ਅਸੀਂ ਦਸ਼ਮੇਸ਼ ਪਿਤਾ ਦੀ ਗੱਲ ਕਰਦੇ ਹਾਂ, ਤਾਂ ਜਦੋਂ ਨੌਵੀਂ ਪਾਤਸ਼ਾਹੀ ਆਪਣੀ ਸ਼ਹੀਦੀ ਦਿੰਦੇ ਨੇ, ਤਾਂ ਉਸ ਵਕਤ ਦਸ਼ਮੇਸ਼ ਪਿਤਾ 9 ਸਾਲ ਦੇ ਨੇ, ਬਹੁਤ ਛੋਟੇ ਜਿਹੇ ਨੇ, ਅਤੇ ਮਾਤਾ ਜੀ ਨੇ ਉਹਨਾਂ ਨੂੰ ਕਿੱਦਾਂ ਪਰਵਰਿਸ਼ ਕੀਤੀ ਔਰ ਕਿੱਦਾਂ ਉਹਨਾਂ ਨੂੰ ਯੋਧਾ ਬਣਾਇਆ, ਔਰ ਇੰਨੀਆਂ ਭਾਸ਼ਾਵਾਂ, ਇੰਨਾ ਗਿਆਨ, ਔਰ ਅੱਗੋਂ ਚਾਰੋ ਸਾਹਿਬਜ਼ਾਦੇ ਕਿੱਦਾਂ ਬਹਾਦੁਰ ਬਣਦੇ ਨੇ, ਸਾਡੇ ਸਾਹਮਣੇ ਇਹ ਮਿਸਾਲਾਂ ਨੇ, ਕਿੱਦਾਂ ਮਾਵਾਂ ਤਿਆਰ ਕਰਦੀਆਂ ਨੇ ਆਪਣੀਆਂ ਸੰਤਾਨਾਂ ਨੂੰ, ਕਿੱਦਾਂ ਸਿੱਖਿਆਵਾਂ ਦਿੰਦੀਆਂ ਨੇ। ਉਹਨਾਂ ਦੀ ਵੀ ਦਾਦੀ ਮਾਂ ਦਾਦੀ ਮਾਂ ਨੇ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਭਰਿਆ ਸੀ ਕਿ ਆਪਣੇ ਧਰਮ ਤੋਂ ਡੋਲਣਾ ਨਹੀਂ ਹੈ, ਆਪਣੀ ਗਲਤ ਜ਼ਿਕਰ ਕਰਦੇ ਹਾਂ ਜਾਂ ਵੇਖਦੇ ਹਾਂ, ਸੁਣਦੇ ਹਾਂ ਜਦੋਂ ਅਸੀਂ, ਤੇ ਕਿਉਂਕਿ ਜਿਹੜਾ ਮਹੀਨਾ ਪਿਛਲਾ ਦਸੰਬਰ ਦਾ ਲੰਘ ਕੇ ਗਿਆ, ਉਹਨਾਂ ਦੀਆਂ ਯਾਦਾਂ ਚ ਹੀ ਲੰਘਦਾ ਸਾਰਾ ਤਕਰੀਬਨ। ਕਈ ਥਾਵਾਂ ਤੇ ਲੋਕੀ ਸਾਰਾ ਮਹੀਨਾ ਪੁੰਜੇ ਸੁਣਦੇ ਆ ਉਹਨਾਂ ਨੂੰ, ਔਰ ਕਿੱਦਾਂ ਤਸੀਹੇ ਦਿੱਤੇ ਗਏ ਉਹ ਤੁਸੀਂ ਜਦੋਂ ਸੁਣੋਗੇ ਤੁਹਾਡੇ ਲੂੰ ਕੰਡੇ ਖੁੜ ਜਾਂਦੇ, ਤੁਸੀਂ ਤੁਹਾਡੀ ਰੂਹ ਕੰਬ ਜਾਂਦੀ ਹੈ ਕਿ ਉਹਨਾਂ ਬੱਚਿਆਂ ਨਾਲ ਕਿੰਨੇ ਤਸੀਹੇ, ਕੀ ਕੁਛ ਕੀਤਾ ਗਿਆ, ਔਰ ਉਹ ਬੱਚੇ ਜਿਹੜੇ ਡੋਲੇ ਨੇ ਆਪਣੇ ਧਰਮ ਤੋਂ। ਔਰ ਗੁਰੂ ਗੋਬਿੰਦ ਸਿੰਘ ਜੀ ਵੀ 9 ਸਾਲ ਦੇ ਜਦੋਂ ਉਹਨਾਂ ਨੇ, ਜਦੋਂ ਕਸ਼ਮੀਰੀ ਪੰਡਿਤ ਉਹਨਾਂ ਦੇ ਕੋਲ ਅਰਜ਼ ਲੈ ਕੇ ਆਏ ਕਿ ਸਾਡੇ ਸਾਨੂੰ ਜ਼ਬਰਦਸਤੀ ਏਦਾਂ ਬਣਾ ਮੁਸਲਿਮ ਧਰਮ ਕਬੂਲ ਕਰਨ ਲਈ ਕਿਹਾ ਜਾ ਰਿਹਾ, ਉਹ ਕਹਿੰਦੇ ਵੀ ਧਰਮ ਆਪਣਾ ਹਰ ਇੱਕ ਨੂੰ ਹੱਕ ਹੈ ਕਿ ਉਹ ਆਪਣਾ ਧਰਮ ਜਿਹੜਾ ਆਪਣੀ ਮਰਜ਼ੀ ਨਾਲ ਕਬੂਲ ਕਰੇ, ਤੇ ਉਹਨੂੰ ਜ਼ਬਰਦਸਤੀ ਕਿਸੇ ਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਤੂੰ ਆਹ ਕਰ। ਸੋ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਹਿਲਾਂ ਜਾ ਕੇ ਗੁਰੂ ਤੇਗ ਬਹਾਦਰ ਨੂੰ ਕਹੋ ਵੀ ਜਿਹੜਾ, ਔਰ ਉਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੱਲ ਸੁਣੀ, ਉਹਨਾਂ ਕਿਹਾ ਵੀ ਕੋਈ ਮਹਾਨ ਬੰਦਾ ਜੋ ਸ਼ਹੀਦੀ ਦੇਵੇ, ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਗੋਦੀ 'ਚ ਬੈਠਿਆਂ ਥੋੜੇ ਲਾਗੇ ਬੈਠਿਆਂ ਕਿਹਾ ਕਿ ਤੁਹਾਡੇ ਤੋਂ ਮਹਾਨ ਹੋਰ ਕੌਣ ਹੋ ਸਕਦਾ। ਔਰ ਉਹ ਸਾਰੇ ਸੰਸਕਾਰ ਸੀ ਉਹਨਾਂ ਦੇ ਜਿਹੜੀ ਬਚਪਨ ਦੇ ਵਿੱਚ ਉਹਨਾਂ ਦੀ ਮਿੱਟੀ 'ਚ ਦੇਹ 'ਚ ਰੁੜੇ ਖੱਡਾਂ 'ਚ ਅੱਧੇ ਰਚੇ ਹੋਏ ਸੀਗੇ ਜਿਹੜੇ ਕਿ ਉਹ ਸਾਡੇ ਲਈ ਮਿਸਾਲ ਨੇ। ਜਦੋਂ ਅਸੀਂ ਵੀ ਜਦੋਂ ਕੋਈ ਕੁਰਬਾਨੀ ਜਾਂ ਏਦਾਂ ਦੀ ਗੱਲ ਆਵੇ ਤਾਂ ਅਸੀਂ ਧੰਨ ਗੁਰੂ ਅਰਜਨ ਦੇਵ ਜੀ ਉਹਨਾਂ ਦੀ ਸ਼ਹੀਦੀ ਯਾਦ ਕਰਦੇ ਹਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਸ਼ਹੀਦੀ ਯਾਦ ਕਰਦੇ ਹਾਂ ਜਿੱਥੇ ਉਹਨਾਂ ਤਪੱਸਿਆ ਕੀਤੀ। ਉਹ ਸਾਰੇ ਸਾਡੇ ਵਿੱਚ ਵੀ ਸੰਸਕਾਰ ਨੇ, ਕਿਉਂਕਿ ਸਾਡੇ ਪਿੰਡ ਦੇ ਲਾਗੇ ਬਾਬਾ ਬਕਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਭੋਰਾ ਸਾਹਿਬ, ਤੇ ਉਹ ਜੋ ਦਾਦੀ ਮਾਂ ਨੇ ਉੱਥੇ ਜਾ ਕੇ ਸਾਨੂੰ ਸਿਖਾਉਣਾ ਕਿ ਇੱਥੇ ਉਹਨਾਂ ਨੇ ਤਪੱਸਿਆ ਕੀਤੀ, ਇੰਨੇ ਸਿਰ 26 ਸਾਲ 9 ਮਹੀਨੇ 13 ਦਿਨ ਇਸ ਭੋਰੇ ਵਿੱਚ ਸਾਡਾ ਸਿਰ ਝੁਕਦਾ ਸੀ, ਔਰ ਉਹਨਾਂ ਵਾਸਤੇ ਸ਼ਰਧਾ ਉਹ ਬਚਪਨ ਦੇ ਵਿੱਚ ਹੀ ਉਹ ਪੈਦਾ ਹੋ ਗਈ, ਔਰ ਉਹਨਾਂ ਦੀਆਂ ਕੁਰਬਾਨੀਆਂ ਜਿਹੜੀਆਂ ਸੀ ਉਹਦਾ ਸੰਸਕਾਰ ਜਿਹੜੇ ਆ ਕਿ ਕੁਦਰਤ ਵੱਲੋਂ ਹੀ, ਜਿਹੜੇ ਕਿ ਹੁਣ ਦਾਦੀਆਂ ਨਾਨੀਆਂ ਜਿਹੜੀਆਂ ਸਾਨੂੰ ਕਹਾਣੀਆਂ ਸੁਣਾਉਂਦੀਆਂ ਸੀ, ਬਾਤਾਂ ਸੁਣਾਉਂਦੀਆਂ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬੱਚੇ ਜਿਹੜੇ ਜਿੰਨੀ ਉਤਸੁਕਤਾ ਬੱਚਿਆਂ ਦੇ ਵਿੱਚ ਹੁੰਦੀ ਹੈ, ਉਨੀ ਕਈ ਵਾਰੀ ਵੱਡੇ ਹੋ ਕੇ ਸਾਡੇ ਵਿੱਚ ਵੀ ਨਹੀਂ ਰਹਿੰਦੀ, ਕਿਉਂਕਿ ਉਹਨਾਂ ਲਈ ਹਰ ਚੀਜ਼ ਨਵੀਂ ਹੁੰਦੀ ਹੈ। ਉਹ ਜੋ ਵੀ ਦੇਖਦੇ ਆ, ਉਹ ਪਹਿਲਾਂ ਹੁੰਦੇ ਸੀ ਸਾਂਝੇ ਸੰਯੁਕਤ ਪਰਿਵਾਰ ਹੁੰਦੇ ਸੀ, ਇਕੱਠੇ ਰਹਿੰਦੇ ਸਾਰੇ ਵੱਡੇ ਪਰਿਵਾਰ ਹੁੰਦੇ ਸੀ, ਬੱਚੇ ਵੀ ਕਿੰਨੇ ਕਿੰਨੇ ਹੁੰਦੇ ਸੀ, ਹੁਣ ਸਾਡੇ ਨਾਲ ਜ਼ਿਆਦਾ ਸਮਾਰਟ ਹੋ ਗਿਆ। ਹੁਣ ਸਾਨੂੰ ਇਹ ਧਿਆਨ ਦੇਣਾ ਪਏਗਾ ਕਿ ਬੱਚੇ ਅੱਜ ਕੱਲ੍ਹ ਕੀ ਚਾਹੁੰਦੇ ਆ, ਕਿਉਂਕਿ ਪੁਰਾਣੇ ਸਾਨੂੰ ਤੇ ਉਹ ਕਹਾਣੀਆਂ ਸੁਣਾਉਂਦੇ, ਮੇਰੇ ਚਾਈ ਦਾ ਬੇਟਾ ਸੀ ਉਹ ਵੀ ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ ਵੀ ਉਹ ਇੱਕ ਇੱਕ ਬਹੁਤ ਵੱਡਾ ਰੁੱਖ ਸੀਗਾ, ਰੁੱਖ ਦੀਆਂ ਬਹੁਤ ਵੱਡੀਆਂ ਵੱਡੀਆਂ ਜੜ੍ਹਾਂ ਸੀ, ਇੱਕ
एक फलाने देश चली जाती, एक उत्थे चली जाती, और सानू उन्होंने बच्चों बिठा के ना एक दरख्त की जड़ के उत्ते तोर के लै जाना, पहुंचते और हम मैं देख रही हूँ कि वाकई अज वो सारा साडा परिवार कोई किसी मुल्क विच, कोई किसी मुल्क विच, मैनू लगता हुंदा कि जिवें उस रुख दियां जड़ां जिहड़ियां कित्थे कित्थे पहुंच गईयां सारे जगह ते खिल रहे पए। हुण ते वैसे एक जिहड़ी धरती एक ग्लोबल है, पिंड हो गया एक साडा। हुण असीं बहुत जल्दी अगले दिन ही असीं उत्थे ते अगे पहलां थोड़े किन्ने किन्ने दिनां दे विच असीं दूजे पिंड जां दूजे शहर पहुंचदे सी, हुण असीं ਉਨੇ ਤੋਂ ਅੱਧੇ ਸਮੇਂ ਦੇ ਵਿੱਚ ਅਸੀਂ ਦੂਜੇ ਮੁਲਕ ਤੋਂ ਵੀ ਆ ਜਾਂਦੇ। ਇਸ ਕਰਕੇ ਹੁਣ ਦੂਰੀਆਂ ਜਿਹੜੀਆਂ ਦਿਲਾਂ 'ਚ ਭਾਵੇਂ ਵੱਧ ਗਈਆਂ ਪਰ ਮੀਲਾਂ ਦੀ ਦੂਰੀਆਂ ਕੋਈ ਦੂਰੀਆਂ ਰਹਿ ਨਹੀਂ ਗਈਆਂ। ਸੋ ਇਸ ਕਰਕੇ ਸਾਨੂੰ ਬਾਹਰ ਦੇ ਨਾਲ ਵੀ ਰਾਬਤਾ ਰੱਖਣਾ ਚਾਹੀਦਾ, ਬਾਹਰਲੇ ਮੁਲਕਾਂ ਦੇ ਵਿੱਚ ਕਿਹੋ ਜਿਹਾ ਸਾਹਿਤ ਰਚਿਆ ਜਾ ਰਿਹਾ, ਬੱਚਿਆਂ ਦਾ ਇੰਟਰਸਟ ਕੀ ਹੈ, ਕਿਉਂਕਿ ਬੱਚੇ ਗੂਗਲ ਕਰਦੇ ਆ ਤੇ ਉਹ ਵੇਖਦੇ ਆ ਤੇ ਉੱਥੇ ਕੀ ਹੋ ਰਿਹਾ, ਉੱਥੇ ਕੀ ਹੋ ਰਿਹਾ। ਹੁਣ ਸਾਡੀਆਂ ਜਿਹੜੀਆਂ ਪੁਰਾਣੀਆਂ ਕਹਾਣੀਆਂ ਉਹਨਾਂ ਨੂੰ ਇੰਨੀ ਦਿਲਚਸਪੀ ਨਹੀਂ ਦਿੰਦੀਆਂ ਜਦੋਂ ਕਿ ਉਹਨਾਂ ਵਿੱਚ ਅਸੀਂ ਨਵਾਂ ਰੰਗ ਨਾ ਭਰੀਏ। ਸੋ ਸਾਨੂੰ ਨਵੇਂ ਰੰਗ ਭਰਨੇ ਪੈਣਗੇ ਬੱਚਿਆਂ ਨੂੰ ਆਪਣੇ ਨਾਲ ਜੋੜਨ ਲਈ, ਉਹਨਾਂ ਦਾ ਇੰਟਰਸਟ ਵੇਖਣ ਲਈ, ਉਹਨਾਂ ਦਾ ਕੀ ਚਾਹੁੰਦੇ ਆ ਉਹ ਲਿਖਣਾ ਪਏਗਾ ਤੇ ਬੱਚਿਆਂ ਦੇ ਹਾਣ ਦਾ ਹੋ ਕੇ ਲਿਖਣਾ ਪਏਗਾ। ਹੁਣ ਕਈ ਵਾਰੀ ਅਸੀਂ ਲੋਕ ਗਲਤੀਆਂ ਕਈ ਵਾਰੀ ਕਰ ਜਾਂਦੇ ਹਾਂ, ਅਸੀਂ ਸਾਰੇ ਜਿਹੜੇ ਬਾਲ ਸਾਹਿਤ ਰਚਦੇ ਹਾਂ ਉਹ ਕਈ ਵਾਰੀ ਅਸੀਂ ਉਹਨਾਂ ਨੂੰ ਆਪਣੇ ਹਿਸਾਬ ਨਾਲ ਲਿਖੀ ਜਾਂਦੇ ਹਾਂ ਆਪਣੀ ਮਾਨਸਿਕਤਾ ਨਾਲ, ਉਹ ਬੱਚਿਆਂ ਨੂੰ ਸਮਝ ਹੀ ਨਹੀਂ ਆਉਂਦੀ ਗੱਲ। ਸੋ ਇਸ ਕਰਕੇ ਉਹਨਾਂ ਨੂੰ ਸਾਨੂੰ ਉਸ ਤਰੀਕੇ ਨਾਲ ਲਿਖਣਾ ਚਾਹੀਦਾ ਕਿ ਜਿਹੜੇ ਬੱਚੇ ਸਮਝ ਸਕਣ। ਸਾਰੀ ਕਹਾਣੀ ਕਹੀ ਜਾਏਗੀ, ਖਾਣਾ ਪੀਣਾ, ਕੱਪੜੇ ਲੱਤੇ ਸਭ ਕੁਝ ਹੋਏਗਾ, ਪਰ ਬੱਚਿਆਂ ਦੀਆਂ ਗੱਲਾਂ ਕਿਤੇ ਨਹੀਂ ਹੋਣਗੀਆਂ ਉਹਦੇ ਵਿੱਚ। ਔਰ ਅਸੀਂ ਦੇਖਦੇ ਹਾਂ ਕਿ ਸਭ ਵੱਡਿਆਂ ਵਾਸਤੇ ਗੱਲਾਂ ਬਣਦੀਆਂ ਪਈਆਂ ਨੇ, ਹਾਲਾਂਕਿ ਬਾਹਰ ਦੇ ਮੁਲਕਾਂ ਦੇ ਵਿੱਚ ਬਹੁਤ ਕੰਮ ਹੋ ਰਿਹਾ ਬੱਚਿਆਂ ਵਾਸਤੇ, ਸਾਡੇ ਭਾਰਤ ਵਿੱਚ ਇੰਨਾ ਕੰਮ ਨਹੀਂ ਹੋ ਰਿਹਾ। ਸੋ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਇਹ ਜਿਹੜੇ ਸੰਸਕਾਰ ਨੇ ਜੇ ਅਸੀਂ ਫਿਲਮਾਂ ਦੇ ਜ਼ਰੀਏ ਦੇਣਾ ਚਾਹੀਏ ਬੱਚਿਆਂ ਨੂੰ, ਇੱਦਾਂ ਦਾ ਕੰਟੈਂਟ ਰੱਖਣਾ ਚਾਹੀਏ, ਤਾਂ ਇਹਦੇ ਵਿੱਚ ਕਮਰਸ਼ੀਅਲ ਐਂਗਲ ਸਭ ਦੇਖਦੇ ਨੇ ਕਿ ਪੈਸਾ ਨਹੀਂ ਬਣੂਗਾ। ਤੁਹਾਨੂੰ ਲੱਗਦਾ ਕਿ ਜੇ ਇਹ ਪ੍ਰਯੋਗ ਕੀਤਾ ਜਾਵੇ, ਬੱਚਿਆਂ ਲਈ ਚੀਜ਼ਾਂ ਬਣਾਈਆਂ ਜਾਣ ਸਿਨੇਮਾ ਦੇ ਵਿੱਚ, ਕਿਆ ਵਾਕਈ ਪੈਸਾ ਨਹੀਂ ਕਮਾ ਸਕਦੇ ਇਹ ਪ੍ਰੋਡਿਊਸਰਸ? ਨਹੀਂ, ਇਸ ਪਾਸੇ ਸਿਰਫ ਧਿਆਨ ਦੇਣ ਦੀ ਲੋੜ ਆ, ਬਾਕੀ ਮੁਸ਼ਕਿਲ ਤੇ ਕੁਛ ਵੀ ਨਹੀਂ ਹੈ। ਜਦੋਂ ਸਾਰੇ ਇਸ ਪਾਸੇ ਨੂੰ ਸੋਚਣਗੇ ਕਿ ਸਾਡੇ ਬੱਚਿਆਂ ਨੇ ਹੀ ਵੱਡੇ ਹੋ ਕੇ ਸਾਡਾ ਸਾਨੂੰ ਜਿਹੜੀਆਂ ਜੜ੍ਹਾਂ ਨੇ ਵੱਡੇ ਹੋ ਕੇ ਤੇ ਪੁੰਗਰਨਾ ਤੇ ਫਲ ਫੁੱਲ ਬੂਟੇ ਲੱਗਣੇ ਆ, ਸੋ ਇਸ ਕਰਕੇ ਸਾਡੇ ਬੱਚੇ ਸਾਡੀਆਂ ਨੀਹਾਂ ਨੇ, ਸਾਡਾ ਭਵਿੱਖ ਵੀ ਹੈ। ਸੋ ਇਸ ਕਰਕੇ ਸਾਨੂੰ ਇਸ ਗੱਲ ਵੱਲ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਕਿ ਅਸੀਂ ਉੱਦਾਂ ਦੀਆਂ ਫਿਲਮਾਂ ਬਣਾਈਏ, ਉੱਦਾਂ ਦਾ ਸੋਚੀਏ ਵੀ ਕਿਵੇਂ ਲੱਗਾ, ਫਿਰ ਜਿਹੜੇ ਪ੍ਰੋਡਿਊਸਰ ਜਿਹੜੇ ਪੈਸੇ ਲਾਉਂਦੇ ਆ ਉਹਨਾਂ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਮੈਂ ਵੇਖਿਆ ਕਿ ਮੈਂ ਕਈ ਵਾਰੀ ਜਿਹੜੇ ਸਕੂਲਾਂ ਦੇ ਵਿੱਚ ਕਿਤਾਬਾਂ ਲੱਗੀਆਂ ਹੁੰਦੀਆਂ ਨਾ, ਸਿਲੇਬਸ ਜਿਹੜੇ ਆ, ਮੈਂ ਅਸੀਂ ਵੀ ਇੱਕ ਦੇ ਨਾਲ ਜੁੜੇ ਹਾਂ, ਰਿਸ਼ਮਾ ਵਾਲੇ ਜਿਹੜੇ ਆ ਉਹਦੇ ਕਿਤਾਬਾਂ ਛਾਪਦੇ ਨੇ, ਰਿਸ਼ਮਾ ਵਾਲੇ, ਉਹਨਾਂ ਦੀਆਂ ਕਿਤਾਬਾਂ ਬੱਚਿਆਂ ਨੂੰ ਲੱਗੀਆਂ ਹੋਈਆਂ, ਔਰ ਮੈਂ ਉਹ ਸਾਡੇ ਮੇਰੇ ਕੋਲੋਂ ਵੀ ਲਿਖਾਉਂਦੇ ਰਹੇ, ਹਰਜੀਤ ਹੋਰਾਂ ਕੋਲੋਂ ਵੀ ਲਿਖਾਉਂਦੇ ਰਹੇ ਕਿਤਾਬਾਂ, ਸਾਡੇ ਕੋਲ ਉਹਦੀਆਂ ਪੋਇਮਸ ਵਗੈਰਾ ਲਿਖੀਆਂ ਉਹਨਾਂ ਨੇ, ਉਹ ਬਹੁਤ ਸੋਹਣੀਆਂ ਕਿਤਾਬਾਂ ਛਾਪਦੇ ਨੇ। ਤੇ ਉਹ ਸਾਨੂੰ ਕਈ ਵਾਰੀ ਕਹਿੰਦੇ ਸੀ ਵੀ ਸਕੂਲਾਂ ਦੇ ਵਿੱਚ ਅਸੀਂ ਕਿਤਾਬਾਂ ਲੈ ਕੇ ਜਾਣੀਆਂ ਸਾਡੇ ਨਾਲ, ਤੁਸੀਂ ਚੱਲੋ ਜਾ ਕੇ ਉਹਨਾਂ ਨੂੰ, ਤੇ ਮੈਂ ਉਹਨਾਂ ਨੂੰ ਸਿਰਫ ਮੈਂ ਉੱਥੇ ਜਾ ਕੇ ਕਈ ਵਾਰੀ ਵੇਖਣਾ ਕਿ ਉਹ ਬੰਡਲ ਦੇ ਬੰਡਲ ਜਿਹੜੇ ਕਿਤਾਬਾਂ ਦੇ ਉਹ ਪਏ ਰਹਿੰਦੇ, ਕੋਈ ਖੋਲਦਾ ਹੀ ਨਹੀਂ ਸੀਗਾ, ਤੇ ਮੈਂ ਉਹਨਾਂ ਨੂੰ ਸਿਰਫ ਇੰਨਾ ਕਹਿੰਦੇ ਸੀ ਵੀ ਤੁਸੀਂ ਕਿਤਾਬ ਨੂੰ ਇੱਕ ਵਾਰੀ ਪੜ੍ਹੋ ਜ਼ਰੂਰ, ਅੱਗੋਂ ਤੁਹਾਨੂੰ ਚੰਗੀ ਲੱਗੇ ਲਾਇਓ, ਨਾ ਚੰਗੀ ਲੱਗੇ ਨਾ ਲਾਇਓ, ਪਰ ਇਹ ਮਾੜੀ ਗੱਲ ਹੈ। ਸਾਨੂੰ ਬੱਚਾ ਜੇ ਅਸੀਂ ਬੱਚਿਆਂ ਦੇ ਹਿੱਤ ਵਿੱਚ ਸੋਚਦੇ ਹਾਂ ਤੇ ਸਾਨੂੰ ਸਾਰੀਆਂ ਕਿਤਾਬਾਂ ਟੀਚਰਸ ਨੂੰ ਵੀ ਪੜ੍ਹ ਕੇ ਚੰਗੀ ਤਰ੍ਹਾਂ ਫਿਰ ਵੇਖਣਾ ਚਾਹੀਦਾ ਵੀ ਕਿਹੜੀ ਕਿਤਾਬ ਜਿਹੜੀ ਉਹ ਬੱਚਿਆਂ ਨੂੰ ਲੱਗਣੀ ਚਾਹੀਦੀ ਹੈ, ਕਿਹੜੀ ਨਹੀਂ ਲੱਗਣੀ ਚਾਹੀਦੀ। ਮਤਲਬ ਕਮ ਸੇ ਕਮ ਜਿਹੜੇ ਲੈ ਕੇ ਜਾਂਦੇ ਉਹ ਖੋਲ੍ਹ ਕੇ ਤੇ ਵੇਖਣੇ ਚਾਹੀਦੇ ਹੈ ਨਾ, ਔਰ ਕਈ ਖੋਲ੍ਹਦੇ ਨਹੀਂ ਆ, ਉਹਨਾਂ ਦੇ ਆਪਣੇ ਦੋਸਤੀਆਂ ਜਾਂ ਰਿਸ਼ਤੇ ਨਿਭਾਉਂਦੇ ਆ, ਇੱਕ ਦੂਜੇ ਨਾਲ ਪਾਲਦੇ ਆ ਆਪਣੇ ਇਸ ਤਰੀਕੇ ਨਾਲ, ਉਹਦੇ ਨਾਲ ਬੱਚਿਆਂ ਦਾ ਨੁਕਸਾਨ ਹੁੰਦਾ। ਸੋ ਬੱਚਿਆਂ ਨੂੰ ਕਿਤਾਬਾਂ ਜਿਹੜੀਆਂ ਨੇ ਉਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਕਿ ਉਹਨਾਂ ਦੀ ਮਾਨਸਿਕਤਾ ਨਾਲ ਜੁੜੀਆਂ ਹੋਣ, ਤੇ ਉਹ ਕੀ ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਕੀ ਸੰਸਕਾਰ ਦੇਣਾ ਚਾਹੁੰਦੇ ਹਾਂ। ਮੈਂ ਇੱਕ ਕਿਤਾਬ ਸੀ ਮੇਰੀ ਆ ਗਾਉਂਦੇ ਅੱਖਰ, ਇਹਦੇ ਵਿੱਚ ਆ ਜਿਹੜੀ ਗਾਉਂਦੇ ਅੱਖਰ ਕਿਤਾਬ ਹੈ, ਇਹਦੇ ਨਾਲ ਅਸੀਂ ਇੱਕ CD ਵੀ ਨਾਲ ਬਣਾਈ ਹੋਈ ਆ ਬੱਚਿਆਂ ਕੋਲੋਂ ਗਵਾ ਕੇ ਪੈਰਾਂ, ਤੇ ਇਹ ਸਿੰਪਲ ਜਿਹੀ ਆ, ਜਿਵੇਂ ਇਹ ਮੈਂ ਸੋਚਦੀ ਹਾਂ ਵੀ ਇਹ ਕਿਤਾਬ ਇੱਦਾਂ ਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਮਾਵਾਂ ਕੋਲ ਸਕੂਲ ਭੇਜਣ ਤੋਂ ਪਹਿਲਾਂ ਹੀ ਬੱਚਿਆਂ ਹੋਣੀਆਂ ਚਾਹੀਦੀਆਂ, ਜਿਹੜੀਆਂ ਕਿ ਮਾਵਾਂ ਹੀ ਉਹਨਾਂ ਨੂੰ ਪੜ੍ਹ ਕੇ ਸਕੇ, ਕਿਉਂਕਿ ਬੱਚੇ ਅੱਜ ਕੱਲ੍ਹ TV ਤੇ ਦੇਖਦੇ ਆ, ਉਹਨਾਂ ਨੂੰ ਮਤਲਬ ਲਾਈਵ ਦੇਖਣਾ ਪਸੰਦ ਕਰਦੇ ਆ, ਉਹ ਪੜ੍ਹਨ ਨਾਲੋਂ ਪਹਿਲਾਂ ਦੇਖ ਕੇ ਉਹਨਾਂ ਨੂੰ ਯਾਦ ਹੋ ਜਾਂਦੀਆਂ, ਫਿਰ ਉਹੀ ਜਦੋਂ ਜਾ ਕੇ ਟੀਚਰ ਪੜ੍ਹਾਉਂਦੇ ਆ ਫਿਰ ਉਹ ਜਲਦੀ ਸਮਝ ਲੈਂਦੇ ਆ। ਸੋ ਇੱਕ ਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਨੂੰ ਬਾਲ ਸਾਹਿਤ ਨੂੰ ਅੱਗੇ ਲਿਜਾਣ ਲਈ ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ,
सब तो पहला मावां नूं, क्योंकि मावां पहले पहले अध्यापक हुंदियां बच्चों दियां। सो उन्हां नूं घर विच उहदे ने गल्लां बातां संस्कार सिखाउणे चाहीदे, जिहड़ा कि मौखिक साहित दे रूप विच मां लोरियां गाउंदी है जां उहनूं बुझारतां पाउंदी है। बुझारतां पाउण दे नाल कई वारी साडी मानसिकता जिहड़ी उदों उस वेले दियां बुझारतां, ਜਿਵੇਂ ਮਤਲਬ ਕਾਲਾ ਸੀ, ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਡੋ ਪਾਣੀ ਪੀਂਦਾ ਸੀ, ਬਰੂਟੀ ਛਾਵੇਂ ਪੈਂਦਾ ਸੀ। ਹੁਣ ਉਹ ਬੱਚਿਆਂ ਨੂੰ ਆਡਾਂ ਦਾ ਨਹੀਂ ਪਤਾ, ਬਰੂਟੀ ਛਾਂ ਦਾ ਨਹੀਂ ਪਤਾ, ਉਹ ਕਾਲਾ ਸੀ ਕਲਿੱਤਰ ਸਾਡੇ ਵੇਲੇ ਅਸੀਂ ਤੇ ਕਹਿਣਾ ਬਤਾਉਣ, ਬੈਂਗਣ ਬੈਂਗੜੇ ਦੀ ਬੁਝਾਰਤ ਦਾ ਅਰਥ ਹੈ। ਸੋ ਇਸ ਤਰ੍ਹਾਂ ਬੱਚਿਆਂ ਦੀ ਕਸਰਤ ਹੁੰਦੀ ਸੀ, ਉਹ ਛੇਤੀ ਲੱਭ ਲੈਂਦੇ ਸੀ ਕਿਉਂਕਿ ਉਹਨਾਂ ਦਾ ਰਾਬਤਾ ਉਹਨਾਂ ਚੀਜ਼ਾਂ ਨਾਲ ਪੈਂਦਾ ਸੀ। ਉਸ ਵੇਲੇ ਖੇਤੀ ਪ੍ਰਧਾਨ ਦੇਸ਼ ਸੀ, ਉਦੋਂ ਮਤਲਬ ਲੋਕੀ ਜਿਹੜੇ ਬੱਚਿਆਂ ਨੂੰ ਪਤਾ ਸੀ ਬੈਂਗਣ ਕਿੱਦਾਂ ਲੱਗਦੇ ਆ, ਕਣਕਾਂ ਕਿੱਦਾਂ ਹੁੰਦੀਆਂ, ਫਲੇ ਕਿੱਦਾਂ ਵਗਦੇ ਆ, ਜਾਂ ਹੋਰ ਜਿਹੜੀ ਖੂਹ ਕਿੱਦਾਂ, ਟਿੰਡਾਂ ਵਾਲੇ ਖੂਹ ਜਿਹੜੇ ਆ, ਹੁਣ ਅੱਜ ਦੇ ਬੱਚਿਆਂ ਨੇ ਵੇਖੀ ਨਹੀਂ। ਸੋ ਇਸ ਕਰਕੇ ਅੱਜ ਦੇ ਬੱਚੇ ਉਹ ਬੁਝਾਰਤਾਂ ਨਹੀਂ ਪੁੱਛ ਸਕਦੇ। ਸੋ ਸਾਨੂੰ ਇੱਦਾਂ ਦੀਆਂ ਬੁਝਾਰਤਾਂ ਜਿਹੜੀਆਂ ਕਿ ਬੱਚਿਆਂ ਨੂੰ ਉਹਨਾਂ ਦੀ ਕਸਰਤ, ਦਿਮਾਗੀ ਕਸਰਤ ਕਰਵਾਉਣ ਲਈ ਅੱਜ ਦੀਆਂ ਚੀਜ਼ਾਂ ਨੂੰ ਸਾਹਮਣੇ ਲੈ ਕੇ ਨਵੀਆਂ ਘੜਨੀਆਂ ਪੈਣਗੀਆਂ, ਕਿਉਂਕਿ ਸਾਹਿਤ ਜਿਹੜਾ ਲੋਕ ਸਾਹਿਤ ਵੀ ਰਚਿਆ ਜਾਂਦਾ ਨਾਲੋ ਨਾਲ। ਸੋ ਇਹਨਾਂ ਗੱਲਾਂ ਵੱਲ ਵੀ ਧਿਆਨ ਦੇਣਾ ਪਏਗਾ ਸਾਨੂੰ, ਵੀ ਸਾਨੂੰ ਹੁਣ ਕਿਹੜੀ ਆ, ਵੀ ਜਿਹੜਾ ਆਪਾਂ ਜੇ ਬੱਚੇ ਨੂੰ ਹੁੰਦਾ ਵੀ ਆਹ ਕੀ ਆ, ਉਹ ਕੀ ਆ, ਉਹ ਕੀ ਆ, ਉਹਨੂੰ ਬਾਰ ਬਾਰ ਪੁੱਛਣਾ ਹੁੰਦਾ, ਔਰ ਸਾਨੂੰ ਜਿੰਨੀ ਵਾਰੀ ਬੱਚਾ ਪੁੱਛੇ ਉਨੀ ਵਾਰੀ ਉਹਨੇ ਪਿਆਰ ਨਾਲ ਜਵਾਬ ਦੇਣਾ ਚਾਹੀਦਾ ਸਾਨੂੰ। ਇਹ ਨਹੀਂ ਕਹਿਣਾ ਵੀ ਚੁੱਪ ਕਰ ਤੂੰ, ਸਿਰ ਨਾ ਕਈ ਵਾਰੀ ਏਦਾਂ ਕਿਹਾ, ਏਦਾਂ ਦੀ ਗੱਲ ਹੋਵੇ ਕਿ ਜੇ ਬੱਚੇ 'ਚ ਕੋਈ ਗਲਤੀ ਵੀ ਹੈ ਉਹਨਾਂ ਦੀ, ਤੇ ਉਹਨਾਂ ਨੂੰ ਸਾਨੂੰ ਇਸ ਤਰੀਕੇ ਨਾਲ ਸਾਹਿਤ ਵਿੱਚ ਏਦਾਂ ਦਾ ਰਚਣਾ ਚਾਹੀਦਾ ਸਾਨੂੰ, ਜਾਂ ਕਿਸ ਤਰ੍ਹਾਂ ਕਿ ਬੱਚਿਆਂ ਨੂੰ ਮਤਲਬ ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ, ਉਹਨਾਂ ਨੂੰ ਢਾਊ ਢਾਉਣ ਵਾਲੇ ਉਸਾਰੂ ਵਿਚਾਰ ਜਿਹੜੇ ਸਾਨੂੰ ਵਿੱਚ ਰੱਖਣੇ ਚਾਹੀਦੇ ਆ। ਜੇ ਬੱਚੇ ਵਿੱਚ ਕੋਈ ਗੁਣ ਹੈ ਤੇ ਪਹਿਲਾਂ ਉਹਦੇ ਗੁਣ ਦੀ ਤਾਰੀਫ ਕਰੋ, ਫਿਰ ਜੇ ਉਹਦੇ ਵਿੱਚ ਕੋਈ ਕਮੀ ਹੈ ਤਾਂ ਉਹਨੂੰ ਕਵੇ ਵੀ ਆਹ ਗੱਲ ਤੂੰ ਜੇ ਹੋਰ ਵਧੀਆ ਕਰ ਲਏ ਤੇ ਤੂੰ ਹੋਰ ਵਧੀਆ ਹੋ ਸਕਦਾ। ਸੋ ਬੱਚਿਆਂ ਨੂੰ ਹੱਸਦੇ ਮੁੱਖ ਨਾਲ, ਖੁਸ਼ ਖੁਸ਼ ਮੁਖੜੇ ਨਾਲ, ਜਾਂ ਆਪਣੇ ਨਾਲ ਮਤਲਬ ਪਿਆਰ ਨਾਲ ਤੇ ਮੁਸਕਰਾਹਟ ਨਾਲ, ਜਿਹਦੇ ਵਿੱਚ ਬੱਚੇ ਨੂੰ ਚੰਗਾ ਲੱਗੇ, ਉਹਨੂੰ ਹੌਸਲਾ ਮਿਲੇ, ਉਹਦਾ ਜ਼ਿਕਰੇ ਮੈਂ ਆਹ ਵੀ ਕਰਾਂ, ਮੈਂ ਆਹ ਵੀ ਕਰਾਂ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਆਪਾਂ ਨੂੰ ਬੱਚਿਆਂ ਦੇ ਸਾਹਿਤ ਵਿੱਚ ਸਾਡੇ 'ਚ ਲਿਆਉਣੀਆਂ ਚਾਹੀਦੀਆਂ, ਉੱਦਾਂ ਦੀਆਂ ਬਾਤਾਂ ਲਿਆਉਣੀਆਂ ਚਾਹੀਦੀਆਂ, ਉੱਦਾਂ ਦੀਆਂ ਕਹਾਣੀਆਂ ਬਣਾਉਣੀਆਂ ਚਾਹੀਦੀਆਂ ਜਿਹਦੇ ਵਿੱਚ ਕਿ ਉਹਦੇ ਵਿੱਚ ਕੋਈ ਭਾਵੇਂ, ਜਿਹੜੇ ਬੱਚੇ ਨੇ ਉਹਨਾਂ ਨੂੰ ਜਾਨਵਰ ਬੜੇ ਚੰਗੇ ਲੱਗਦੇ ਆ, ਉਹਨਾਂ ਨੂੰ ਪੰਛੀ ਬੜੇ ਚੰਗੇ ਲੱਗਦੇ, ਉੱਡਦੇ ਰੰਗ ਬਿਰੰਗੇ। ਸੋ ਸਾਨੂੰ ਜਿਹੜੇ ਕਰੈਕਟਰ ਨੇ ਉਹਨਾਂ ਦੇ ਥਰੂ ਮਤਲਬ ਉਹਨਾਂ ਜਾਨਵਰਾਂ ਦੇ ਕਰੈਕਟਰ ਲੈ ਕੇ, ਉਹ ਸ਼ੇਰ ਇੱਦਾਂ ਸੀ, ਉਹਨੇ ਇੱਦਾਂ ਕੀਤਾ, ਉਹਦੀ ਫਿਰ ਕਿਤੇ ਕਿਸੇ ਬੱਚੇ ਨੂੰ ਕੋਈ ਬੱਚਾ ਵੀ ਜਿਹੜਾ ਸੀ ਉਹਨੂੰ ਉਹਦਾ ਸਾਹਮਣਾ ਕਰਨਾ ਪੈ ਗਿਆ। ਸੋ ਉਹ ਡਰੇ ਨਾ ਆਪਾਂ, ਕਿਉਂਕਿ ਸਾਡੇ ਵਾਸਤੇ ਜਿਹੜੇ ਸੀ ਪਹਿਲਾਂ ਸਕੂਲ ਵੀ ਹੋਊਗਾ ਬਣੇ ਹੋਏ ਸੀ, ਜੇ ਸਾਡੇ ਟਾਈਮ ਤੇ ਟੀਚਰ ਜਿਹੜੇ ਸੀਗੇ ਉਹਨਾਂ ਨੂੰ ਜੇ ਬੱਚੇ ਨੂੰ ਨਹੀਂ ਆਇਆ ਤਾਂ ਉਹਨੂੰ ਟੇਬਲ ਤੇ ਖੜਾ ਕਰਤਾ, ਜਾਂ ਬਾਥਰੂਮ 'ਚ ਬੰਦ ਕਰ ਦਿੱਤਾ, ਜਾਂ ਉਹਨੂੰ ਡਰਾ ਦਿੱਤਾ, ਜਾਂ ਤੈਨੂੰ ਇੱਦਾਂ ਕਰਾਂਗੇ ਉੱਦਾਂ ਕਰਾਂਗੇ, ਸ਼ਿਕਾਇਤ ਲਾਉਣੀ। ਸੋ ਸਾਨੂੰ ਬੜੀ ਸੁਹਿਰਦਤਾ ਨਾਲ ਸਾਹਿਤ ਵੀ ਰਚਣਾ ਚਾਹੀਦਾ ਹੈ ਤੇ ਬੱਚਿਆਂ ਨਾਲ ਸਾਨੂੰ ਪੇਸ਼ ਵੀ ਉੱਦਾਂ ਆਉਣਾ ਚਾਹੀਦਾ, ਜਿਹਦੇ ਨਾਲ ਕਿ ਸਾਡੇ ਬੱਚਿਆਂ ਦਾ ਚੰਗੇ ਸੰਸਕਾਰ ਲੈ ਕੇ ਅੱਗੇ ਜਾਣ, ਵਿਕਾਸ ਹੋਵੇ। ਫਿਰ ਹੁਣ ਪਹਿਲਾਂ ਜਿਵੇਂ ਦੇਖੋ, ਹੁਣ ਬੱਚਿਆਂ ਨੂੰ ਜਿਵੇਂ ਮੈਂ ਸੁਣਿਆ ਕਿ ਬੱਚਿਆਂ ਨੂੰ ਕਈ ਵਾਰੀ ਤੂੰ ਤੈਨੂੰ ਪਨਿਸ਼ਮੈਂਟ ਦਿੱਤੀ ਹੈ, ਤੈਨੂੰ ਸਜ਼ਾ ਦਿੱਤੀ ਹੈ ਕਿ ਤੂੰ ਪੋਚਾ ਲਾ ਕੇ, ਤੂੰ ਹੋਮਵਰਕ ਨਹੀਂ ਕੀਤਾ, ਪੋਚਾ ਲਾ। ਇੱਕ ਤੇ ਇਹ ਗੱਲ ਹੈ ਵੀ ਪੋਚਾ ਲਾਉਣ ਵਾਲੇ ਕੰਮ ਨੂੰ ਮਾੜਾ ਦੱਸਿਆ ਗਿਆ, ਸਜ਼ਾ ਵਾਂਗੂ ਪੇਸ਼ ਕੀਤਾ ਗਿਆ। ਇਹ ਵੀ ਊਚ ਨੀਚ ਵਾਲੀ ਗੱਲ ਅਸੀਂ ਸਿਖਾਤੀ ਬੱਚਿਆਂ ਨੂੰ ਸ਼ੁਰੂ 'ਚ, ਵੀ ਜਿਹੜੇ ਨੀਚੇ ਉਹ ਪੋਚਾ ਲਾਉਂਦੇ ਆ, ਤੂੰ ਨੀ ਲਾਉਣਾ। ਸੋ ਕੰਮ ਤੇ ਇੱਕ ਕੰਮ ਦੀ ਇੱਕ ਜਿਹੜੀ ਕਦਰ ਹੈ, ਮਤਲਬ ਡਿਗਨਿਟੀ ਆਫ ਲੇਬਰ ਜਾਂ ਕੁਛ ਵੀ ਆ, ਉਹ ਬੱਚਿਆਂ ਨੂੰ ਊਚ ਨੀਚ ਤੋਂ ਕੱਢਣਾ ਚਾਹੀਦਾ ਸਾਨੂੰ ਸਾਰਿਆਂ ਨਾਲ ਮਿਲ ਵਰਤ ਕੇ, ਕਿਉਂਕਿ ਆਮ ਤੌਰ 'ਤੇ ਯੂਨੀਫਾਰਮ ਦਾ ਮਤਲਬ ਇਹ ਹੀ ਹੁੰਦਾ ਕਿ ਬੱਚੇ ਬਰਾਬਰ ਹੋਣ। ਸੋ ਸਾਡੇ ਸਾਹਿਤ ਵਿੱਚ ਇੱਦਾਂ ਦੀਆਂ ਗੱਲਾਂ ਆਉਣੀਆਂ ਚਾਹੀਦੀਆਂ ਕਿ ਉਹ ਕੋਈ ਕੰਮ ਉੱਚਾ ਨੀਵਾਂ ਨਹੀਂ ਹੁੰਦਾ, ਕੋਈ ਉੱਚਾ ਨੀਵਾਂ ਨਹੀਂ ਹੁੰਦਾ, ਸਭ ਇਨਸਾਨ ਹੁੰਦੇ ਆ, ਹਾਲਾਤ ਕਾਰਨ ਕੋਈ ਉਹ ਨੌਕਰੀ ਕਰਦਾ, ਕੋਈ ਉਹ ਨੌਕਰੀ ਕਰਦਾ। ਨੌਕਰੀ ਤਾਂ ਆਪਾਂ ਸਾਰੇ ਕਰਦੇ ਹਾਂ, ਭਾਵੇਂ ਅਸੀਂ ਦਾਸ ਹਾਂ, ਗੁਰੂ ਦੇ ਦਾਸ ਹਾਂ, ਭਾਵੇਂ ਕੁਛ ਵੀ ਹੈ। ਸੋ ਬੱਚਿਆਂ ਦੇ ਵਿੱਚ ਇੱਦਾਂ ਦਾ ਸਹਿਤ ਰਚਣਾ ਚਾਹੀਦਾ ਕਿ ਅਸੀਂ ਸੰਗੇ ਸੰਸਕਾਰ ਉਹਦੇ ਵਿੱਚ ਭਰ ਸਕੀਏ ਤੇ ਬੱਚਿਆਂ ਨੂੰ ਮਤਲਬ ਸੋਹਣੀਆਂ ਸੋਹਣੀਆਂ ਗੱਲਾਂ ਦੱਸੀਏ। ਚੰਗਾ ਡਾਕਟਰ ਵੀ ਬਣੇਗਾ ਵੱਡਾ ਹੋ ਕੇ ਬੱਚਾ, ਤੇ ਚੰਗਾ ਇੰਜੀਨੀਅਰ ਵੀ ਬਣੇਗਾ, ਚੰਗਾ ਪਾਇਲਟ ਵੀ ਬਣੇਗਾ। ਸੋ ਇਨਸਾਨੀਅਤ ਜਿਹੜੀ ਆ ਉਹ ਤਾਂ ਹੀ ਸਿੱਖੇਗਾ ਜੇ ਅਸੀਂ ਬੱਚਿਆਂ ਨੂੰ ਸੋਹਣਾ ਸਾਹਿਤ ਪੜ੍ਹਾਵਾਂਗੇ, ਸੋਹਣੀਆਂ ਗੱਲਾਂ ਉਹਨਾਂ ਨੂੰ ਸਿਖਾਵਾਂਗੇ, ਸੋਹਣੇ ਸੰਸਕਾਰ ਦੇਵਾਂਗੇ। ਬਿਲਕੁਲ ਠੀਕ ਹੈ। ਔਰ ਸਿਨੇਮਾ, ਪ੍ਰਿੰਟ ਮੀਡੀਆ, ਨਿਊਜ਼ਪੇਪਰ, ਟੈਲੀਵਿਜ਼ਨ ਇੰਡਸਟਰੀ, ਇਹ ਸਾਰਾ ਮੀਡੀਆ ਜੋ ਹੈ, ਇਲੈਕਟ੍ਰੋਨਿਕ ਮੀਡੀਆ ਹੋਵੇ ਜਾਂ ਪ੍ਰਿੰਟ ਮੀਡੀਆ ਹੋਵੇ, ਇਹਦੇ ਵਿੱਚ ਖਾਸ ਰੋਲ ਅਦਾ ਕਰ ਸਕਦਾ ਹੈ ਔਰ ਬੱਚਿਆਂ ਨੂੰ ਸੰਸਕਾਰ ਦਿੱਤਾ ਜਾ ਸਕਦਾ। ਇਸ ਕਰਕੇ ਪ੍ਰੋਡਿਊਸਰ ਸਾਹਿਬਾਨ ਨੂੰ ਵੀ ਇਹ ਘਬਰਾਉਣ ਦੀ ਲੋੜ ਨਹੀਂ ਹੈਗੀ, ਜੋ ਖਾਸ ਕਰਕੇ ਮੈਂ ਪੰਜਾਬੀ ਸਿਨੇਮਾ ਦੇ ਪ੍ਰੋਡਿਊਸਰ ਸਾਹਿਬਾਨ ਨੂੰ ਕਹਿਣਾ ਚਾਹਾਂਗਾ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਕਿ ਇਹ ਬੱਚਿਆਂ ਦੇ ਕੰਟੈਂਟ ਉੱਤੇ, ਬੱਚਿਆਂ ਦੀਆਂ ਫਿਲਮਾਂ ਉੱਤੇ ਜੇ ਪੈਸਾ ਲਗਾਵਾਂਗੇ ਤਾਂ ਸ਼ਾਇਦ ਮੁੱਲ ਨਾ ਵਾਪਸ ਆਵੇ, ਸ਼ਾਇਦ ਫਲੋਪ ਹੋ ਜਾਣ, ਸ਼ਾਇਦ ਸਾਡਾ ਪੈਸਾ ਡੁੱਬ ਜਾਵੇ, ਐਸੀ ਕੋਈ ਗੱਲ ਨਹੀਂ।
लोग पसंद करते हैं बच्चों दिल्म, बच्चे पसंद करते हैं तो सारी फैमिली पसंद करेगी। हो सकता है एक नवा फ्रंट खुल जाए बच्चों के सिनेमा का और लोग होर धड़ाधड़ बच्चों दिल्म बनानियां शुरू कर देन। सो तुम साहित्य की गल कर रहे हो जी, चंगी फिल्म बन गई तो बच्चे जिद करके माँ प्यो भी लेके जाएंगे exactly. फिल्मां ने चलनिया चलनिया गे चंगी। पहली गल तो सानू एक कोई भी फिल्म बनाने लई जो बच्चों की होवे भावे कोई भी है कहानी पहला सब तो वधिया वेखनी पएगी। उहदे विच की असीं कहना की चाहुंदे आ, कुछ दसना की चाहुंदे आ असीं बच्चों नूं जिहदे नाल बच्चों के उत्ते चंगा असर पवे। इस करके सानू सबजैक्ट पहला वेखना पएगा, कहानी सोहनी चुननी पएगी, उहनूं पिक्चराइज किदां करना। हुण हरजीत होरां ने एक नॉवल लिखिया बच्चों लई एवें मुची सची मुची एवें मुची, तो वह जो नॉवल है उहदे विच कि असीं हुण सोच रहे हैं कि वह किसी भी तरह असीं वह फिल्म बनाउणी है। तो जे कोई प्रोड्यूसर है तो आ जाए सीधा सदा, तो क्योंकि उहदे विच असीं तो बनाउणी बनाउणी है। फिल्म दे विच असीं कोशिश कर रहे हैं कि बच्चे जिहड़े आ उहनां नूं चढ़दी कला विच रहना सीखण, चंगे संस्कार सीखण, ते इंटरस्टिंग भी होवे, दिलचस्प भी होवे, तो उहनां दा जी करे। और साडीआं फिल्मां दे विच जे फर्ज कीता उहदां दे असीं साडी चल पैंदी आ, तो जिहड़े करैक्टर्स ने हुण उहनां दे दुकानां दे उत्ते उहदां दे करैक्टर बण के विकदे वी आ, और कई तरीके नाल उह अग्गे फिल्मां जा सकदे आ। सो घबराउण दी बिल्कुल लोड़ नहीं है, अग्गे आओ। बच्चे अपने बच्चों ने ही साडा बच्चे साडा भविख ने, और असीं बच्चों लई वधिया काम करिए। मैं सब नूं इह रिक्वेस्ट करदी आ, मेरी अपील है कि तुसीं अग्गे आओ, इस गल्ल च घबराउण दी लोड़ नहीं है। तां आपां रल के वधिया फिल्मां बणावांगे ते बच्चे वेखणगे, उहनां दे मां बाप वी वेखणगे, ते उह अग्गे दूजे मुल्कां नूं असीं किसे वी तरहां वी घट नहीं आ। असीं बहुत कुछ कर सकते हैं, साडे कोल बहुत सारे पढ़े लिखे साहित्यकार, बहुत वधिया वधिया साहित्यकार साडे कोल है। सुजीत पात्र होर बहुत सोहना लिखते बच्चों लिए, उन्होंने भी अरिश्मा विच पोइम्स लिखिया। जसबीर भुल्लर ने बहुत, सोमल साहब ने, पर इस वेले मैनूं नाम नहीं सब दे आ रहे याद मैनूं अपने, क्योंकि बहुत सारे लेखक ने जो बहुत सोहना लिख रहे हैं। तो इस लिए एक लेखकां दी साहित्यकारां दी भी कोई कमी नहीं है, सिर्फ थोड़ा जिहा बच्चों के हाण दे हो के लिखण की सानूं लोड़ है, जिहड़ा कि बच्चे पहला देखना पसंद करते हैं, फिर उस तो बाद पढ़ते हैं। होर भी कोई ऐसा साहित्य दी रचना फिर ऐड़ा ऐड़ा इस तरह सारे अक्षरां नूं वारी वारी मतलब दस्या गया। फिर एक हैगी आ किताब मेरी ढमक ढूं बच्चों की, इहदे विच बच्चों के गीत कवितावां ने। हांजी, फिर एक चिड़ी उड्डी फुर एक किताब है। फिर इस तों बाद बब्बो बलौरी ते मेमने, फिर एक कन्ना मन्ना कुर किताब जिहड़ी आ उह जिहड़ी आ उहदे विच एक पोइम सी अलियां पटलियां। सो पाकिस्तान वाले ने जिहड़े पंखेरू मैगजीन छापदे आ सुहेल होरी, उन्होंने उस किताब का कन्ना मन्ना कुर दा किताब का नाम अलियां पटलियां रख के, तो उन्होंने उर्दू विचों छापी है, उर्दू मतलब लिपि में छापी वह किताब जिहड़ी है। होर भी उन्होंने मेरे गीत, और मैनू एक बार मैनू सब तो वड्डा अवार्ड लगा जिवें उन्होंने मैंने एक बार कहा कि लाहौर के बालों नूं तुहाडे गीत जबानी याद ने। मैनू बहुत खुशी हुई सुन के कि उत्थे बच्चे जिहड़े उह बड़े प्यार नाल उह गीत पढ़दे आ सुणदे आ, और मैनूं सब तो वड्डा लगा वी जिवें मैनूं बड़ा वड्डा इनाम मिल गया कि लाहौर दे बालां नूं तुहाडे गीत जबानी याद है। सो इस तरहां मतलब जे दूजे साहित बच्चे तो सांझे ही हुंदे आ, सारी दुनिया दे बच्चे अपने बच्चे बच्चे इनोसेंट हुंदे आ, रब दा रूप हुंदे आ, उहनां विच कोई तेर मेर नहीं हुंदी, उह वड्डे हो के सिखदे आ, असीं सिखाउंदे आ उहनां नूं। सो असीं उहनां नूं तेर मेर नहीं सिखाउणी, असीं उहनां नूं जिवें तेरा तेरा जां बाबे नानक दी सिख्या नूं अगे लैके जाइए। ते बाबे नानक दी सारी दुनिया दे उत्ते इक्को गल कहिंदे, ओह सारी दुनिया लई सिख्या हो। सो इस करके साडे बच्चे जिहड़े बाहर भी रहिंदे आ, बाहरले मुल्कां दे बच्चे भी आ, ओह साडे अपने भी आ, साडे बच्चे उहनां दे भी आ। सो इस करके असीं बच्चियां नूं सामने रख के साहित रचिए, जिहड़ा कि कोशिश कीती जावे कि इहनूं इहदी ट्रांसलेशन हो के दूजे मुल्कां च पहुंचे, उहनां दी ट्रांसलेशन साडे वल पहुंचे, बच्चे साडे सारे बच्चे चंगीआं गल्लां सिखण, ते इक दुनिया जिहड़ी धरती ते इक प्लैनेट आ साडा, असीं सारे सांझे आ, धरती ते इक सांझी आ साडी, ਉਹ ਸਾਰੀ ਘੁੰਮਦੀ ਹੈ, ਸਭ ਨੂੰ ਰੁੱਖਾਂ ਨੂੰ ਬੂਟਿਆਂ ਨੂੰ ਬੱਚਿਆਂ ਨੂੰ ਲੈ ਕੇ ਗੋਦੀ 'ਚ ਘੁੰਮਦੀ ਰਹਿੰਦੀ ਹੈ ਆਲੇ ਦੁਆਲੇ ਸੂਰਜ ਦੇ। ਸੋ ਇਸ ਕਰਕੇ ਅਸੀਂ ਸਾਰੇ ਇੱਕ ਹੀ ਹਾਂ, ਹੁਣ ਤਾਂ ਧਰਤੀ ਇੱਕ ਹੀ ਹੋ ਗਈ ਹੈ।
ਸੋ ਅਸੀਂ ਕਿਉਂ ਨਾ ਬੱਚਿਆਂ ਨੂੰ ਇਹ ਤੇਰ ਮੇਰ ਹਟਾ ਕੇ ਤੇ ਪਿਆਰ ਦੀ ਭਾਵਨਾ ਸਿਖਾਈਏ, ਇਨਸਾਨੀਅਤ ਸਿਖਾਈਏ, ਔਰ ਉਹਦੇ ਵਾਸਤੇ ਸਾਡਾ ਸਾਹਿਤਕਾਰਾਂ ਦਾ, ਬਾਲ ਸਾਹਿਤ ਰਚਣ ਵਾਲਿਆਂ ਦਾ, ਫਿਲਮਾਂ ਦਾ, ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੋਵੇਗਾ ਜੇ ਅਸੀਂ ਇਸ ਪਾਸੇ ਬੜੀ ਗੰਭੀਰਤਾ ਨਾਲ ਇਸ ਗੱਲ ਨੂੰ ਲਈਏ ਤੇ ਸੋਚੀਏ। ਤਾਂ ਅਸੀਂ ਸੋਚਾਂਗੇ, ਅਸੀਂ ਲਵਾਂਗੇ। ਇਹ ਹੁਣ ਤੁਸੀਂ ਜਿਹੜੇ ਪ੍ਰੋਗਰਾਮ ਕਰ ਰਹੇ ਹੋ, ਇਹ ਵੀ ਤੁਸੀਂ ਸੀਰੀਅਸਲੀ ਲੈ ਹੀ ਰਹੇ ਹੋ, ਤਾਂ ਹੀ ਪ੍ਰੋਗਰਾਮ ਚੱਲ ਰਿਹਾ। ਇਸ ਕਰਕੇ ਇਸ ਮੀਡੀਆ ਨੂੰ ਤੁਹਾਨੂੰ ਹੀ ਸ਼ਾਬਾਸ਼ ਕਿ ਤੁਸੀਂ ਇਹ ਪ੍ਰੋਗਰਾਮ ਲੈ ਕੇ ਬੱਚਿਆਂ ਨਾਲ ਗੱਲ ਤੋਰੀ ਹੈ, ਸ਼ੁਰੂ ਕੀਤੀ ਹੈ। ਤੇ ਨੈਚੁਰਲੀ ਕਈਆਂ ਨੂੰ ਇਸ ਗੱਲ ਦਾ ਅਸਰ ਹੋਏਗਾ, ਕਈ ਜਾਣੇ ਸੋਚਣਗੇ, ਸਾਡੇ ਨਾਲ ਵਧੀਆ ਸੋਚਣਗੇ, ਸਾਨੂੰ ਵਧੀਆ ਸੁਝਾਅ ਦੇਣਗੇ, ਤੇ ਆਪਾਂ ਉਹਨਾਂ ਦੇ ਚੱਲਾਂਗੇ ਤੇ ਬਹੁਤ ਵਧੀਆ ਕੰਮ ਕਰਾਂਗੇ ਨਾਲ ਮਿਲ ਕੇ। ਜੀ ਡਾਕਟਰ ਤਜਿੰਦਰ ਹਜੀਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਕੱਢਿਆ ਤੁਸੀਂ ਸਾਡੇ ਦਰਸ਼ਕਾਂ ਲਈ, ਔਰ ਇਸ ਵਿਸ਼ੇ ਦੇ ਉੱਤੇ ਬਹੁਤ ਵਧੀਆ ਜਾਣਕਾਰੀ ਸਾਨੂੰ ਦਿੱਤੀ ਹੈ। ਥੈਂਕ ਯੂ ਸੋ ਮੱਚ। ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੁਜ਼ਾਰਿਸ਼ ਕਰਾਂਗਾ ਕਿ ਇਸ ਵਿਸ਼ੇ ਦੇ ਉੱਤੇ ਆਪਣੇ ਵਿਚਾਰ ਸਾਨੂੰ ਇਨਬੋਕਸ ਕਰੋ ਅਤੇ ਸਾਡਾ ਚੈਨਲ ਪੰਜਾਬ ਮੇਲ USA TV ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।